सबूत मांग रहे हो, सबूत हम दे रहे हैं ना, तो वीडियो में किमें इतरा रहे हो? तुम्हारा फोन कौन अक नहीं बनता जी? सर मेरा और मतलब कि रेप केस दा मतलब कि गल सी, रेप केस दा मैंने दरखास्त दी हुई सी, परचा पवाना सीगा, ते मतलब कि इन्होंने मैं अज उरे बुलाया सीगा सर। किने बुलाया सीगा? अजीत मैम ने बुलाया सीगा, अजीत कौर मैम। और उन्होंने बुलाया, उन्होंने मेरे तो कुछ पूछा नहीं, कुछ गिणिया नहीं, और मेरे मम्मा ने मेरे सर नू मतलब कि मेन डोर से बिठा के मैंने पिछली साइड थाने दे लेके उत्थे रूम च ले गए, तो उन्होंने मैनू मतलब कि मारिया ते कुटिया, ते मैनू कहंदे भी लख रुपया ला ला, भी तू परचे नू छड्ड, परचा करा के की करेंगी, भी तू लख रुपया ले लै, भी मतलब कि आ कॉम्प्रोमाइज़ कर ला। तो वह मुंडा मतलब कि करण नाम है वह, तो अबलोवाल के वी मतलब कि के वी ग्रिड कलोनी का रहने वाला सर, अब ब्लू टार्ड च लगा हुआ सर। मैडम कुछ नहीं कह रहे, मैडम उपरों सिफारिश चढ़ी हुई है या पैसे खवाए गए हैं, तो मेरे नाल ये बिहेव करे, नहीं तो इंसाफ मंगती है, कुड़ी इंसाफ मिलता, वह तो मैंने सीधा कुटमार कर रहे थे, उन्होंने कुछ सुनया नहीं। शिकायत दर्ज हुई है, इसे दर्ज हुई है या नहीं सर? उरे हुई सी 14 मतलब कि 14 तरीक न, असं मतलब कि उत्थे गए थे सर, मतलब कि मैं भाखड़ा गई सी मरन, जद उसके मम्मी डैडी के वलों, उसकी भैन के वलों मैं नजायज़ गालां मिलियां, नजायज़ गालां कड़ियां सी उसकी भैन ने, तो मुंडे की भैन ने, तो मुंडे की माँ ने, तो मैं मरन गई सी भाखड़ा, तो उतों मैंने मतलब कि सिविल लाइन वाली पुलिस ने चक्या, तो उन्होंने मैं माडल टाउन भेजता सीगा, तो माडल टाउन साडा समझौता है भी तुम अज तो पति पत्नी वाग रहोगे, उसके घरदियां ने उत्थे बेदखल करता सीगा, लिखा सीगा बट किया नहीं सी, बस हूँ लिखा गया सी भी बेदखल हो, तो उरे मेरे घरदियां ने, तो उन्हें मैंने 5 दिन रखा, तो 6वें दिन मतलब कि उन्हें मैंने उरे छड्ड के चला गया मेरे घर, तो उसके मामे का फोन आया, तू एक बार ये मतलब कि उन्हें घर छड्डिया, बाकी जी बनती कार्रवाई मैं करूँगा, उसका मामा इंस्पैक्टर है, तो उन्हें कहा भी तेरे तो परचा नहीं पैन दिता, तू भी किमें भी करके तो पला झाड़, इनू घर छड्डिया भी मैं तेरे नाल खाना, वो मतलब कि मैनू ये कह रहे थे, मतलब कि मैनू ये तो कन्फर्म नहीं है भी किड़े च, बट वो कहें सब्जी मंडी वाले थाने च उत्थे ही ने, हाँ जी सारा कुछ उन्होंने ब्याह का चासा देता, मैं तेरे ब्याह करूँगा ब्याह करूँगा, बट जब भी ब्याह की तरीक फाइनल करते उवें ही भज जाता, पहला भी 7 तरीक ब्याह की फाइनल की, पहला भी मैं चला गया, तो हूँ भी उन्हें माडल टाउन ब्याह करवा के एक तरह का मतलब उत्थे लिखवा के ब्याह तो अं पति पत्नी हाँ, फिर वो मैनू इवें झांसे च रख के छड्ड के चला गया, और जब मैं उरे अपने इंसाफ मंगन आई, मैडम ने मेरा इंसाफ नहीं किया, उल्टो मैनू मारिया कुटिया, तो मेरे नाल कहंदे भी तुम लख रुपया दवा दें, भी तू छड्ड की करेंगी परचा करवा के, हाँ जी हाँ जी हाँ जी, मुंडे दे मामे वालों प्रेशराइज कराया गया सर, क्योंकि उन्हें मैंने पहला कहा तू मेरा कख नहीं उगाड़ सकती, भी उन्होंने ही प्रेशराइज किया सर। साड़ी इनवेस्टिगेशन एक दरखास्त के संबंध में लड़की ने मैं बुलाया सी, भी दसो की प्रॉब्लम है राजे, दो ये कहते भी मेरे लड़के ने मेरे नाल इदा किया, मैं क्या राजे तुम 18 साल तो बब हो, भी तुम सही या गलत का डिसीजन ले सकते हो, इस संबंध के जो इन्हें दसिया कुछ जिमें रेप संबंधी आप पुछते क्वेश्चन, उन्होंने पूछने लिए मैं अलग कमरे च बैठी थी, भी पब्लिक च ना पूछे जाए, एक प्राइवेसी होंगी है, जो उस संबंध में पूछा, जो मैं पूरा वेरीफाई किया, तो इन्हें तसली बख्श जवाब नहीं दिता, तो उल्ट जदों भी इन्हों लगे भी परचा दर्ज नहीं हो सकता, तो इन्होंने बुला के बहरों नाम वालों व्यक्ति तो अंदर जाके वीडियो बना के मेरी बिना विदाउट परमिशन तो मतलब कि गुंडागर्दी करी है, तो मैंने धमकिया दित्तियां ने भी मैडम डिसमिस करके मतलब कि लाइन हाजिर करांगे। कौन सी बंदा जिन्हें वीडियो बनाई हो? ये सरदार साहब सी, मैं नहीं जानती भी ये केड़े सी नाम वालों व्यक्ति बिना परमिशन तो लॉकडाउन की ਉਲੰਘਣਾ ਕਰਕੇ ਅੰਦਰ ਆਉਣ ਦਾ ਮਤਲਬ ਕਿ ਜੋ ਰਾਈਟ ਨਹੀਂ ਬਣਦਾ ਹੈਗਾ। ਨਹੀਂ ਮੈਡਮ, ਇਹਨਾਂ ਨੇ ਬਲੇਮ ਲਾਏ ਗਏ ਹੈ ਕਿ ਤੁਸੀਂ ਇਹਨਾਂ ਨੂੰ ਰੋ ਵੀ ਕੋ ਕਰੋਗੇ 1 ਲੱਖ ਰੁਪਏ ਲੈ ਕੇ ਸਮਝੌਤਾ ਕਰ ਲੈ।
ਵੀਰ ਜੀ ਨਾ ਤਾਂ ਤੁਹਾਡੇ ਕੋਲ ਜੇ ਪਰੂਫ ਹੈਗਾ ਤਾਂ ਉਸ ਨੂੰ ਪਰੂਫ ਕਰੋ ਤੇ ਦੂਜੇ ਤੁਹਾਡੀ ਜੇ ਸਹੀ ਹੈ ਜਾਂ ਗਲਤ ਆ ਉਹ ਇਨਵੈਸਟੀਗੇਸ਼ਨ ਕਰਨਾ ਸਾਡਾ ਕੰਮ ਆ ਤੇ ਉਹਨੂੰ ਸਹੀ ਜਾਂ ਗਲਤ ਸਾਬਤ ਕਰਨਾ ਮੀਡੀਆ ਦਾ ਕੰਮ ਆ। ਅਸੀਂ ਉਹਨੂੰ ਬਲੇਮ ਲਾ ਰਹੇ ਅਸੀਂ ਉਹ ਪੁੱਛ ਰਿਹਾ ਸਬੂਤ ਅਸੀਂ ਕਿੱਥੋਂ ਲਈਏ। ਕੰਮ ਹੈਗਾ ਡਿਊਟੀ ਕਰਨਾ ਸਹੀ ਹੈ ਜਾਂ ਗਲਤ ਕਰਨਾ ਇਹ ਪੁਲਿਸ ਡਿਸੀਜਨ ਲੈਂਦੀ ਆ। ਬਹੁਤ ਲੋਕ ਆਉਂਦੇ ਨੇ ਕਿਸੇ ਦੇ ਮਾਮਲੇ ਦੇ ਵਿੱਚ ਪੁਲਿਸ ਪ੍ਰੈਸ਼ਰਾਈਜ਼ ਕਰਕੇ ਕਿਸੇ ਤੋਂ ਕੰਪਰੋਮਾਈਜ਼ ਦੀ ਗੱਲ ਕਹਿ ਸਕਦੀ ਹੈ ਜੀ? ਵੀਰ ਜੀ ਜਾਂ ਤਾਂ ਤੁਸੀਂ ਉੱਥੇ ਹੋਵੋ ਜਾਂ ਇਹ ਨਹੀਂ ਕਹਿ ਸਕਦੇ ਕਿ ਨਹੀਂ ਕੀ ਜੀ ਕਹਿ ਸਕਦੇ ਕਿ ਨਹੀਂ। ਦੇਖੋ ਜੀ ਪੁਲਿਸ ਕੋਲ ਕੋਈ ਬੰਦਾ ਦਰਖਾਸਤ ਲੈ ਕੇ ਆਉਂਦਾ ਉਹਦਾ ਅਸੀਂ ਪੱਖ ਸੁਣਦੇ ਆ। ਮੇਰੇ ਪ੍ਰਵੇਸ਼ ਐਸ ਆਈ ਅਜੀਤ ਕੌਰ ਆ, ਮੈਨੂੰ ਕੋਈ ਇਹ ਨਹੀਂ, ਮੈਂ ਆਪਣੀ ਪੂਰੀ ਇਮਾਨਦਾਰੀ ਨਾਲ ਡਿਊਟੀ ਕਰ ਰਹੀ ਹਾਂ। ਕੋਈ ਮੈਨੂੰ ਪ੍ਰੈਸ਼ਰਾਈਜ਼ ਕਰੇ ਵੀ ਇਹ ਗਲਤ ਕੰਮ ਨੂੰ ਸਹੀ ਕਰੋ, ਇਹ ਮੈਂ ਨਹੀਂ ਕਰਦੀ। ਯਾਨੀ ਤੁਹਾਨੂੰ ਉਹ ਪ੍ਰੈਸ਼ਰ ਕਰ ਰਿਹਾ ਮੈਮ? ਹਾਂਜੀ, ਇਹਨਾਂ ਨੇ ਮੈਨੂੰ ਸਾਰਿਆਂ ਨੂੰ ਪ੍ਰੈਸ਼ਰਾਈਜ਼ ਕੀਤਾ ਵੀ ਇਹ ਗਲਤ ਕਰੋ। ਜਦੋਂ ਉਸ ਕੰਮ ਨੂੰ ਅਸੀਂ ਇਨਕਾਰ ਕਰ ਰਹੇ ਵੀ ਇਹ ਚੀਜ਼ ਨਹੀਂ ਹੋ ਰਹੀ, ਇਹ ਲੜਕੀ ਕਹਿੰਦੀ ਹੈ ਵੀ ਮੇਰਾ 1.5 ਸਾਲ ਪਹਿਲਾਂ ਮੇਰੀ ਬਿਨਾਂ ਪਰਮਿਸ਼ਨ ਤੋਂ ਮਤਲਬ ਕਿ ਮੇਰੇ ਨਾਲ ਰੇਪ ਕਰਦਾ ਰਿਹਾ। ਮੈਂ ਕਿਹਾ ਰਾਜੇ ਤੁਸੀਂ ਉਸ ਟਾਈਮ ਕਿੱਥੇ ਸੀ ਵੀ ਜਦੋਂ ਤੁਹਾਡੇ ਨਾਲ ਰੇਪ ਹੋ ਰਿਹਾ ਤਾਂ ਤੁਸੀਂ ਉਸ ਟਾਈਮ ਆ ਕੇ ਦਿੰਦੀ? ਹੁਣ ਇਸ ਟਾਈਮ ਲੜਕੀ ਦੀ ਉਮਰ ਹੈਗੀ 22 ਸਾਲ ਦੀ, ਸਹੀ ਜਾਂ ਗਲਤ ਡਿਸੀਜਨ ਲੈਣਾ ਐਂ ਤਾਂ ਵੀ ਕੋਈ ਵੀ ਬਿਨਾਂ ਉਸ ਦਰਖਾਸਤ ਨੂੰ ਵੈਰੀਫਾਈ ਕਰੇ ਬਗੈਰ ਪੁਲਿਸ ਕਦੇ ਵੀ ਪਰਚਾ ਨਹੀਂ ਰਜਿਸਟਰ ਕਰਦੀ, ਜੋ ਸਾਡੀ ਡਿਊਟੀ ਬਣਦੀ ਹੈ। ਤੁਹਾਡੇ ਵੱਲੋਂ ਕੀ ਮਾਮਲਾ ਦਰਜ ਕਰਿਆ ਗਿਆ? ਜੋ ਇਹਨੇ ਆ ਕੇ ਇਹਨਾਂ ਨੇ ਗੁੰਡਾਗਰਦੀ ਕਰੀ ਆ, ਜੋ ਵੀ ਕੁਛ ਹੈਗਾ ਇਹਨਾਂ ਦੇ ਅਕੋਰਡਿੰਗ, ਕਰੋਨਾ ਵਾਇਰਸ ਚੱਲਦੇ ਇਹਨਾਂ ਨੇ ਲੋਕਡਾਊਨ ਦੀ ਉਲੰਘਣਾ ਕਰੀ ਹੈ, ਇਹਨਾਂ 'ਤੇ ਜੋ ਬਣਦੀ ਕਾਰਵਾਈ ਹੈ ਮੈਂ ਉਸ ਅਕੋਰਡਿੰਗ ਇਹਨਾਂ 'ਤੇ ਐਕਸ਼ਨ ਲਵਾਂਗਾ। ਇੱਕ ਮਹਿਲਾ ਜਦੋਂ ਥਾਣੇ ਦੇ ਵਿੱਚ ਆਉਂਦੀ ਹੈ ਰੇਪ ਦੀ ਕੰਪਲੇਂਟ ਦੇ ਰਹੀ ਹੈ, ਉਸ 'ਤੇ ਤੁਸੀਂ ਕੀ ਕਾਰਵਾਈ ਕੀਤੀ ਪਹਿਲਾਂ? ਰੇਪ 'ਤੇ ਜੀ 18 ਸਾਲ ਤੋਂ ਬਾਬਾ ਜੀ। ਦੂਸਰੀ ਗੱਲ ਇਹ ਹੈ ਵੀ ਜਦੋਂ ਅਸੀਂ ਕੋਈ ਲੈ ਕੇ ਆਉਂਦਾ, ਕੋਈ ਦਰਖਾਸਤ, ਕੋਈ ਉਮੀਦ ਲੈ ਕੇ ਆਉਂਦਾ, ਜਦੋਂ ਅਸੀਂ ਉਹਦੀ ਸੁਣਵਾਈ ਕਰਦੇ ਹਾਂ ਕੀ ਗੱਲ ਆ, ਉਹਨੂੰ ਸਹੀ ਜਾਂ ਗਲਤ ਕਰਨਾ, ਉਹਦੇ 'ਚ ਕੀ ਅਸਲ ਸੱਚਾਈ ਹੈ, ਸੱਚਾਈ ਅਸੀਂ ਪੇਸ਼ ਕਰਨੀ ਹੁੰਦੀ ਹੈ। ਦਰਖਾਸਤਾਂ ਲਓਗੇ ਨਾ ਜੀ ਪਹਿਲਾਂ? ਦਰਖਾਸਤ ਲਈ ਹੋਈ ਹੈ ਜੀ। ਦਰਖਾਸਤ ਲਈ ਜੀ, ਹਾਂਜੀ। ਉਸ ਤੋਂ ਬਾਅਦ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਸੀਂ ਉਹਨਾਂ ਨੂੰ ਥੱਪੜ ਲਗਾਏ ਆ, ਔਰ ਉਸ ਤੋਂ ਬਾਅਦ ਕਿਹਾ ਜਾ ਰਿਹਾ ਵੀ 1 ਲੱਖ ਰੁਪਏ ਲੈ ਕੇ ਕੰਪਰੋਮਾਈਜ਼ ਕਰ ਲਓ। ਤੇ ਵੀਰ ਜੀ ਜੇ ਮੇਰੇ ਕੋਲ ਤੁਹਾਡੇ ਕੋਲ ਤੁਸੀਂ ਮੀਡੀਆ, ਤੁਸੀਂ ਪੁਲਿਸ ਦੀ ਹੈਲਪ ਕਰਨੀ ਆ ਲੋਕਾਂ ਦੀ, ਪਬਲਿਕ ਦੀ, ਤੁਹਾਡਾ ਜੋ ਕੰਮ ਹੈਗਾ ਜੀ ਸਹੀ ਜਾਂ ਗਲਤ ਆ ਉਸ ਨੂੰ ਪਹਿਲਾਂ ਬਰੀਫ 'ਚ ਹਾਲਾਂ ਇਨਵੈਸਟੀਗੇਸ਼ਨ ਕਰੋ, ਜੋ ਬਣਦੀ ਆ ਉਸ ਅਕੋਰਡਿੰਗ ਕਾਰਵਾਈ ਕਰਾਂਗੇ। ਮਤਲਬ ਇਲਜ਼ਾਮ ਗਲਤ ਹੈ ਜੀ? ਇਲਜ਼ਾਮ ਗਲਤ ਆ, ਤੁਸੀਂ ਮੀਡੀਆ ਤੁਸੀਂ ਸਹੀ ਕਰੋ ਨਾ ਕੀ ਗੱਲ ਆ ਕੀ ਗਲਤ ਆ। ਤੁਸੀਂ ਕਿਸੇ ਬੰਦੇ ਨੇ ਮੇਰੇ ਵੀ ਉਸ ਮੈਡਮ ਨੇ ਵੀ ਥੱਪੜ ਮਾਰਦੇ ਜਾਂ ਕੁਛ ਦੇਖਿਆ ਜਾਂ ਵੀਡੀਓ ਆ, ਜੇ ਹੋਇਆ ਵੀ ਮੈਂ ਇਹਦੇ ਲੜਕੀ ਦੇ ਚਪੇੜਾਂ ਮਾਰੀਆਂ ਨੇ ਤਾਂ ਮੈਂ ਆਪਣੀ ਜਿਹੜੀ ਵਰਦੀ ਪਾਈ ਹੋਈ ਹੈ ਇਹਨੂੰ ਡਿਸਮਿਸ ਕਰ ਜਾਂ। ਇਹ ਨੇਹਾ ਰਾਮ ਦੀ ਲੜਕੀ ਨੇ ਸਾਡੇ ਕੋਲ ਦਰਖਾਸਤ ਦਿੱਤੀ ਸੀ ਇੱਕ ਕਿ ਮੇਰੇ ਨਾਲ ਕਿਸੇ ਨੇ ਨਜਾਇਜ਼ ਕੀਤੀ ਲੜਕੇ ਨੇ, ਅਤੇ ਅਸੀਂ ਉਹ ਦਰਖਾਸਤ ਪੜਤਾਲ ਲਈ ਮੈਡਮ ਸਬ ਇੰਸਪੈਕਟਰ ਅਜੀਤ ਕੌਰ ਨੇ ਉਹਨਾਂ ਨੂੰ ਪੜਤਾਲ ਲਈ ਦਰਖਾਸਤ ਦਿੱਤੀ ਸੀ, ਉਹਨਾਂ ਦੀ ਪੜਤਾਲ ਚੱਲ ਰਹੀ ਹੈ। ਜਦ ਹੀ ਪੜਤਾਲ ਜਿਹੜੀ ਕਾਰਵਾਈ ਬਣਦੀ ਗਈ ਜੋ ਪੜਤਾਲ ਜੋ ਵੀ ਸਾਹਮਣੇ ਸੱਚਾ ਆ ਉਸ ਹਿਸਾਬ ਕਾਰਵਾਈ ਕਰਾਂਗੇ। ਸਰ ਇੱਕ ਇਲਜ਼ਾਮ ਲਗਾਏ ਗਏ ਨੇ ਕਿ ਮੈਡਮ ਨੇ ਥੱਪੜ ਵਗੈਰਾ ਮਾਰੇ ਨੇ, ਕੋਈ ਨਹੀਂ ਅਜਿਹੀ ਕੋਈ ਗੱਲ ਨਹੀਂ ਕਿ ਸਿਰਫ ਪੜਤਾਲ ਕਰਕੇ ਅਸੀਂ ਕਾਰਵਾਈ ਕਰਨੀ ਹੈ, ਇਸ ਕਰਕੇ ਉਹ ਦਬਾਅ ਬਣਾ ਰਹੇ ਨੇ ਵੀ ਸਾਡੇ ਹੁਣੇ ਕਾਰਵਾਈ ਕਰੋ, ਪਰ ਬਿਨਾਂ ਪੜਤਾਲ ਤੋਂ ਕਾਰਵਾਈ ਅਸੀਂ ਬਾਲਗ ਹੈ। ਮੈਡਮ ਸਾਡੇ ਬਹੁਤ ਵਧੀਆ ਨੇ, ਕੋਈ ਐਸੀ ਗੱਲ ਨਹੀਂ ਹੈਗੀ, ਥੱਪੜ ਮਾਰਨ ਵਾਲੀ ਗੱਲ ਕੋਈ ਨਹੀਂ ਹੈਗੀ। ਅਸੀਂ ਇਹਦੀ ਪੂਰੀ ਪੜਤਾਲ ਕਰਕੇ ਜਿਹੜੀ ਬਣਦੀ ਕਾਰਵਾਈ ਹੈ ਉਹ ਪੂਰੀ ਕਰ ਰਹੀ ਐਜ ਪਰ ਲਾ ਅਸੀਂ ਅਮਲ 'ਚ ਲਿਆਵਾਂਗੇ ਜ਼ਰੂਰ। ਸਰ ਮੈਡਮ ਉਹਨੇ ਕੁੜੀ ਨੇ ਬਲੇਮ ਲਾਇਆ ਕਿ ਮੈਡਮ ਨੇ ਕਹਿੰਦੀ ਕਿ 1 ਲੱਖ ਰੁਪਏ ਲੈ ਲਓ ਅਤੇ ਕੰਪਰੋਮਾਈਜ਼ ਕਰ ਲਓ। ਨਹੀਂ ਨਹੀਂ ਅਸੀਂ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ, ਅਜਿਹੀ ਕੋਈ ਗੱਲ ਸਾਹਮਣੇ ਕਰੋਗੇ ਭਾਈ? ਹਾਂਜੀ ਫਿਰ ਵੀ ਪੜਤਾਲ ਕਰ ਲਾਂਗੇ, ਪਰ ਅਸੀਂ ਕੋਈ ਅਜਿਹੀ ਕੋਈ ਗੱਲ ਨਹੀਂ ਹੈ ਤਾਂ ਵੀ ਮੈਡਮ ਐਸਾ ਕਰ ਸਕਦੇ ਨੇ। ਅਤੇ ਕੁੜੀ ਨੇ ਜਿਹੜੀ ਕੰਪਲੇਂਟ ਦਿੱਤੀ ਹੈ ਥਾਣੇ ਦਿੱਤੀ ਹੈ ਜਾਂ ਉਹ? ਨਹੀਂ ਕੁੜੀ ਨੇ ਥਾਣੇ ਦਿੱਤੀ ਸੀ। ਥਾਣੇ ਭਾਈ?